ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਤੁਹਾਡਾ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੂੰ ਫਿਰ ਦੁਬਾਰਾ ਤਕਲੀਫ ਦਿੱਤੀ ਹੈ। ਅਸੀਂ ਕੌਮੀ ਇਨਸਾਫ ਮੋਰਚੇ ਵੱਲੋਂ 25 ਮਈ ਨੂੰ ਦੀਵਾਨ ਟੋਡਰ ਮੱਲ ਹਾਲ ਨੂੰ ਫਤਿਹਗੜ੍ਹ ਸਾਹਿਬ ਵਿਖੇ ਜੋ ਸ਼ਹੀਦਾਂ ਦੀ ਪਵਿੱਤਰ ਜਗ੍ਹਾ ਅਸਥਾਨ ਹੈ ਉੱਥੇ ਜਿੰਨੀਆਂ ਵੀ ਧਾਰਮਿਕ ਸ਼ਖਸੀਅਤਾਂ ਨੇ, ਜਥੇਬੰਦੀਆਂ ਨੇ, ਰਾਜਨੀਤਿਕ ਨੇ ਜਿਹੜੀਆਂ ਇਸ ਕੌਮੀ ਇਨਸਾਫ ਮੋਰਚੇ ਨਾਲ ਸਹਿਮਤ ਨੇ, ਸਮਾਜਿਕ ਜਥੇਬੰਦੀਆਂ ਅਤੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਜਿੰਨੇ ਵੀ ਚੰਗੇ ਉੱਚ ਕੋਟੀ ਦੇ ਵਿਦਵਾਨਾਂ ਦੀਆਂ ਜਥੇਬੰਦੀਆਂ ਨੇ, ਵਿਦਵਾਨਾਂ ਦੇ ਗਰੁੱਪ ਨੇ, ਚਾਹੇ ਉਹ ਕਲਾਕਾਰਾਂ ਦੇ ਗਰੁੱਪ ਨੇ, ਜਿਹੜੇ ਇਸ ਕੌਮੀ ਇਨਸਾਫ ਦੀਆਂ ਹੱਕੀ ਮੰਗਾਂ ਨਾਲ ਸਹਿਮਤ ਨੇ, ਉਹਨਾਂ ਦੀ ਵਿਸ਼ੇਸ਼ ਇੱਕ ਇਕੱਤਰਤਾ ਬੁਲਾਈ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵੱਡਾ ਪ੍ਰੋਗਰਾਮ ਉਲੀਕਿਆ ਜਾ ਸਕੇ ਕੌਮੀ ਇਨਸਾਫ ਮੋਰਚੇ ਵੱਲੋਂ। ਇਹ ਪੰਜਾਬ ਦੀ ਅਤੇ ਸੈਂਟਰ ਦੀ ਸਰਕਾਰ 'ਤੇ ਦਬਾਅ ਬਣਾਇਆ ਜਾ ਸਕੇ ਉਸ ਪ੍ਰੋਗਰਾਮ ਨਾਲ, ਜਿਹੜਾ ਪ੍ਰੋਗਰਾਮ ਅਸੀਂ 25 ਮਈ ਨੂੰ ਉਲੀਕ ਰਹੇ ਹਾਂ। ਉਹਦੇ ਵਾਸਤੇ ਅਸੀਂ ਇੱਥੇ ਬੇਨਤੀ ਕਰਨ ਆਏ ਹਾਂ ਕਿ ਜਿਹੜੇ ਜਿਹੜੇ ਸਾਡੀ ਆਵਾਜ਼ ਸੁਣਦੀਆਂ ਜਥੇਬੰਦੀਆਂ ਨੇ, ਜਿਹੜੇ ਸਾਡੇ ਕੋਲ ਫੋਨ ਕਰਕੇ ਜਾਂ ਲਿਖਤੀ ਰੂਪ ਵਿੱਚ ਉਹਨਾਂ ਨਾਲ ਸੰਪਰਕ ਕਰਨ ਤੋਂ ਰਹਿ ਜਾਂਦੇ ਨੇ, ਉਹਦੇ ਵਿੱਚ ਬੇਨਤੀ ਆ ਕਿ ਸਾਰੀਆਂ ਹੀ ਜਥੇਬੰਦੀਆਂ ਧਾਰਮਿਕ ਸ਼ਖਸੀਅਤਾਂ, ਚਾਹੇ ਸੰਤ ਮਹਾਂਪੁਰਖ ਨੇ ਕਿਸੇ ਵੀ ਸ਼੍ਰੇਣੀ ਦੇ ਨੇ, ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ ਅਤੇ ਇਸ ਜਿਹਨਾਂ ਨੂੰ ਸਮਝ ਹੈ, ਜਿਨ੍ਹਾਂ ਦੀ ਸੋਚ ਬਣ ਚੁੱਕੀ ਹੈ ਕਿ ਕੌਮੀ ਇਨਸਾਫ ਮੋਰਚਾ ਜਿਨ੍ਹਾਂ ਹੱਕੀ ਮੰਗਾਂ ਲਈ ਲੱਗਾ ਹੋਇਆ ਉਹ ਬਿਲਕੁਲ ਜਾਇਜ਼ ਨੇ, ਇਸ ਕਰਕੇ ਨਿਹੰਗ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਅਤੇ ਵਿਸ਼ੇਸ਼ ਤੌਰ 'ਤੇ ਕਿਸਾਨ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਕੋਈ ਵੀ ਜਥੇਬੰਦੀ ਇਹੋ ਜਿਹੀ ਨਾ ਰਹੇ ਜਿਹੜੀ ਅੱਗੇ ਆਈਆਂ ਵੀ ਨੇ, ਉਹਨਾਂ ਨੂੰ ਬੇਨਤੀ ਕਰਦੇ 25 ਤਰੀਕ ਨੂੰ ਆਉਣ। ਇਹਦੇ ਨਾਲ ਹੀ ਬੇਨਤੀ ਹੈ ਕਿ ਇਹ ਜਿਹੜਾ ਪ੍ਰੋਗਰਾਮ ਹੋਣਾ ਹੈ 11 ਵਜੇ ਸ਼ੁਰੂ ਹੋਣਾ ਸਵੇਰ ਨੂੰ ਦੀਵਾਨ ਟੋਡਰ ਮੱਲ ਹਾਲ ਵਿੱਚ, ਉੱਥੇ ਸਾਰੀਆਂ ਸ਼ਖਸੀਅਤਾਂ ਦਾ ਪੂਰਾ ਸਨਮਾਨ ਮਾਨ ਕੀਤਾ ਜਾਏਗਾ, ਉਹਨਾਂ ਦੇ ਵਿਚਾਰ ਜਾਣੇ ਜਾਣ ਸਕਦੇ, ਵਿਚਾਰ ਵਟਾਂਦਰਾ ਹੋਏਗਾ ਕਿ ਅਗਲੀ ਜਿਹੜੀ ਕੌਮੀ ਇਨਸਾਫ ਮੋਰਚੇ ਦੀ ਰੂਪ ਰੇਖਾ ਹੈ ਉਹ ਕੀ ਉਲੀਕਣੀ ਆ ਅਤੇ ਕਿਹੜਾ ਸਖ਼ਤ ਕਦਮ ਚੱਕਣਾ ਜਿਹਨਾਂ ਸਰਕਾਰ ਦੇ ਦਬਾਅ ਪਾਇਆ ਜਾ ਸਕੇ। ਪਰਸੋਂ ਨੂੰ 17 ਮਈ ਨੂੰ ਕੌਮ ਦੇ ਮਹਾਨ ਯੋਧੇ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਜਿਹਨੂੰ 10 ਲੱਖ ਦੇ ਕਰੀਬ ਸਿੱਖ ਸੰਗਤਾਂ ਨੇ ਜੱਪੇ ਦੀ ਧਰਤੀ 'ਤੇ 15 ਮਿੰਟ ਜਗਾਰੇ ਲਾ ਲਾ ਸਰਬਸੰਮਤੀ ਨਾਲ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਚੁਣਿਆ, ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ। ਉਹਦੇ ਵਾਸਤੇ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਪਹੁੰਚਣ, ਸਾਡੇ ਨਾਲ ਕਿਸਾਨ ਜਥੇਬੰਦੀਆਂ ਦੇ ਬਹੁਤ ਹੀ ਸਿਆਣੇ ਅਤੇ ਸੂਝਵਾਨ ਆਏ ਹੋਏ ਨੇ ਮੁਖੀ, ਅਤੇ ਇਹ ਵੀ ਆਪਣੇ ਵਿਚਾਰ ਰੱਖਣਗੇ। ਸੰਖੇਪ ਵਿੱਚ ਅਸੀਂ ਇਹ ਬੇਨਤੀ ਕਰਦੇ ਕਿ 25 ਦੀਵਾਨ ਟੋਡਰ ਮੱਲ ਹਾਲ ਉੱਤੋਂ ਵੱਧ ਤੋਂ ਵੱਧ ਸਾਰੀਆਂ ਸ਼ਖਸੀਅਤਾਂ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਰਣਜੀਤ ਸਿੰਘ ਜੀ ਬੋਲੋ ਦਰਸ਼ਕ। ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ, ਜੋ 25 ਤਰੀਕ ਨੂੰ ਗੁਰਦੁਆਰਾ ਫਤਿਹਗੜ੍ਹ ਸਾਹਿਬ ਜੋ ਟੋਡਰ ਮੱਲ ਹਾਲ ਆ ਉਹਦੇ ਵਿੱਚ ਇੱਕ ਕੌਮੀ ਇਨਸਾਫ ਮੋਰਚੇ ਦੀ ਅਗਲੇ ਜਿਹੜਾ ਪ੍ਰੋਗਰਾਮ ਆ ਉਹਨੂੰ ਉਲੀਕਣ ਵਾਸਤੇ ਇੱਕ ਉੱਥੇ ਵਿਚਾਰ ਵਟਾਂਦਰਾ ਹੋਊਗਾ। ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਅਤੇ ਮਜ਼ਦੂਰ ਜਥੇਬੰਦੀਆਂ ਅਤੇ ਜੋ ਸਿੱਖ ਸੰਗਤਾਂ ਨੇ, ਜੋ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਨ ਵਾਲੀਆਂ ਨੇ ਸੰਗਤਾਂ ਨੇ, ਜੋ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਨੇ ਅਤੇ ਜੋ ਇਹ ਗੱਲ ਆਪਣੇ ਮਨ ਦੇ ਵਿੱਚ ਹਮਦਰਦੀ ਰੱਖਦੇ ਨੇ ਵੀ ਜੋ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹ ਬਾਹਰ ਆਉਣੇ ਚਾਹੀਦੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ 25 ਤਰੀਕ ਨੂੰ 25 ਮਈ ਨੂੰ 11 ਵਜੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਟੋਡਰ ਮੱਲ ਹਾਲ ਵਿੱਚ ਜ਼ਰੂਰ ਪਹੁੰਚਣ। ਅਸੀਂ ਵੀ ਉੱਥੇ ਸਾਰੀਆਂ ਜਥੇਬੰਦੀਆਂ ਨਾਲ ਸੰਪਰਕ ਕਰਾਂਗੇ ਅਤੇ ਉੱਥੇ ਉਸ ਮੀਟਿੰਗ ਦੇ ਵਿੱਚ ਸ਼ਮੂਲੀਅਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਫਰਾਜ਼ ਸਾਹਿਬ ਨੇ ਜ਼ਿਕਰ ਕੀਤਾ ਅਤੇ ਚਨਾਰਥਲ ਜੀ ਨੇ ਦੱਸਿਆ ਹੈਗਾ, ਇਹਨੂੰ ਹੋਰ ਵਿਸਥਾਰ ਦਿੰਦਿਆਂ ਹੋਇਆਂ ਦੋ ਗੱਲਾਂ, ਦੋ ਮਕਸਦ ਨੇ ਮੁੱਖ, ਉਹ ਜਿਹੜੀ ਆਪਾਂ ਉੱਥੇ ਇੱਕ ਵੱਡੀ ਸਾਂਝੀ ਮੀਟਿੰਗ ਕਰਨ ਜਾ ਰਹੇ ਹਾਂ। ਪਹਿਲਾਂ ਤਾਂ ਕੌਮੀ ਇਨਸਾਫ ਮੋਰਚੇ ਨੂੰ ਮਜ਼ਬੂਤ ਕਰਨਾ ਅਤੇ ਦੂਸਰਾ ਆਉਣ ਵਾਲੇ ਮਹੀਨਿਆਂ ਦੇ ਵਿੱਚ ਕੋਈ ਅਜਿਹਾ ਪ੍ਰੋਗਰਾਮ ਉਲੀਕਣਾ
जिहड़ा सरकार दे उत्ते एक पूरा प्रैशर जिहड़ा बिल्डअप कर सके और सरकार जिहड़ी केसल वट्टी बैठी है और खास करके 26 फरवरी नूं सरकार ने जिहड़ी गलबात कीती सी कि 31 मार्च तक असी श्री गुरु ग्रंथ साहब जी दे सन्मान संबंधी राखी लई एक सख्त कानून बनावांगे सारे धार्मिक ग्रंथां ते जिहड़ा लागू होएगा। दूसरा 5 दा नक्शा तोरिया गया उहदे उत्ते फाइनल डिसीजन जिहड़ा है उह सरकार ने ते कोर्ट ने अजे करना बाकी है। उसे तरह जिहड़े बाकी दे 4 सिंह ने उह एडवोकेट साहब उहदे बारे विस्तार नाल दसणगे सरदार दलशेर सिंह जी क्योंकि ये बहुत नेड़े तो इन्हां मूहरों चंगे होके सीधे होके टक्करन दे लई सारियां किसान जथेबंदियां वध तो वध मजदूर जथेबंदियां लगभग 100 दे लगभग निर्मले ते होर संत महापुरश जिहड़े श्री गुरु ग्रंथ साहब जी विच आस्था रखदे ने और इहदे तों अलावा बाकी दे धर्मां दे महापुरश जिहड़े हैगे आ उहनां नाल भी गलबात कर रहे हां और तुहानूं इह जानकारी देईए कि इहदे विच वड्डी गिणती दे विच जिहड़ा इंडस्ट्रीलिस्ट भाईचारा हैगा सनती भाईचारा है हिंदू जथेबंदियां ने वह भी वड्डी गिनती दे विच शामिल होणगियां ते ये जिहड़ा प्रोग्राम है 25 तरीक नूं ठीक 11 बजे शुरू होएगा। तुहाडे जरिए सारियां संगतां नूं सारियां शख्सीयतां नूं सारे आगुआं नूं बेनती करदे हां कि ये कौमी इंसाफ मोर्चे वालों विढ़िया गया कार्ज जिहड़ा है ये तुहाडे सारियां दे सहयोग दे नाल ही संपन्न होना है। सो सारे जाने वध चढ़ के इहदे विच हिस्सा पाओ। हुण मैं बेनती करांगा एडवोकेट दलशेर सिंह होरां नूं कि उह इहदे कुछ कानूनी पहलू जिहड़े हैगे आ जिहड़ा साडे नाल धोखा कीता गया दसण। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਅਜੀਬ ਜੀ ਗੱਲ ਹੈ ਕਿ ਬੰਦੀ ਸਿੰਘਾਂ ਦੀ ਜਿਹੜੀ ਸਜ਼ਾ ਉਹ ਬੜੀ ਦੇਰ ਦੀ ਪੂਰੀ ਹੋ ਚੁੱਕੀ ਹੈ। ਇਸ ਗੱਲ ਨੂੰ ਕੋਈ ਹਿੰਦੁਸਤਾਨ 'ਚੋਂ ਜਾਂ ਇਸ ਮੁਲਕ 'ਚੋਂ ਜਾਂ ਖਾਸ ਕਰਕੇ ਚੰਡੀਗੜ੍ਹ ਸਟੇਟ ਤੋਂ ਕੋਈ ਆਫਿਸਰ ਸਮਝਣ ਨੂੰ ਤਿਆਰ ਨਹੀਂ ਜਾਂ ਦੱਸਣ ਨੂੰ ਤਿਆਰ ਨਹੀਂ ਕਿ ਉਮਰ ਕੈਦ ਦੀ ਕੀ ਪਰਿਭਾਸ਼ਾ ਹੈ। ਖਾਸ ਕਰਕੇ ਚੰਡੀਗੜ੍ਹ ਬੁੜੈਲ ਜੇਲ੍ਹ ਦੀ 302 ਦਾ ਮੁਕੱਦਮਾ ਹੈ, ਉਹਦੀ ਸਜ਼ਾ 14 ਸਾਲ ਹੈ। ਬੇਅੰਤ ਸਿੰਘ ਐਸੀਨੇਸ਼ਨ ਕੇਸ ਹੈ ਜਿਹੜਾ, ਉਹਦੇ 'ਚ 14 ਸਾਲ ਦੀ ਸਜ਼ਾ ਜਿਹੜੀ ਆ ਬੜੀ ਦੇਰ ਦੀ ਸੱਤੇ ਮੁਲਜ਼ਮਾਂ ਨੇ ਕੱਟ ਲਈ ਆ, ਪਰ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਕਿਉਂ ਨਹੀਂ ਛੱਡਿਆ ਜਾ ਰਿਹਾ ਇਸ ਗੱਲ ਦਾ ਨਾ ਤਾਂ ਆਈ ਜੀ ਪ੍ਰੀਜ਼ਨ ਕੋਲ ਜਵਾਬ ਹੈਗਾ, ਨਾ ਜੇਲ੍ਹ ਸੁਪਰਡੈਂਟ ਕੋਲ ਜਵਾਬ ਹੈਗਾ, ਅਤੇ ਨਾ ਹੀ ਜਿਹੜਾ ਇੱਥੋਂ ਦੇ ਕਿਸੇ ਪੁਲਿਸ ਆਫਿਸਰ ਕੋਲ ਜਵਾਬ ਹੈਗਾ। ਇਸ ਤੋਂ ਅੱਗੇ ਵੱਡੀ ਬਦਕਿਸਮਤੀ ਇਹ ਹੈ ਕਿ ਇਸ ਗੱਲ ਦਾ ਜਵਾਬ ਪੰਜਾਬ ਸਰਕਾਰ ਕੋਲ ਨਹੀਂ ਹੈਗਾ। ਹੁਣ ਅਸੀਂ ਇਸ ਯਤਨ ਨੂੰ ਇਸ ਤਰੀਕੇ ਨਾਲ ਲਿਆ ਕਿ ਜਿਹੜਾ ਕੌਮੀ ਇਨਸਾਫ ਮੋਰਚਾ ਮਜਬੂਰ ਹੋ ਕੇ ਲਾਇਆ ਸੀ ਕਿ ਬੰਦੀ ਸਿੰਘਾਂ ਨੂੰ ਤੁਸੀਂ ਜਵਾਬ ਤਾਂ ਦਿੰਦੇ ਨਹੀਂ ਕੋਈ ਕਿ ਕਦੋਂ ਛੱਡਣਾ ਜਾਂ ਨਹੀਂ ਛੱਡਣਾ, ਇਹ ਵੀ ਨਹੀਂ ਦੱਸਦੇ। ਇਸ ਕਰਕੇ ਹੁਣ ਜਿਹੜੀ ਭਾਈ ਲਖਵਿੰਦਰ ਸਿੰਘ ਲੱਖਾ ਦੀ ਕੰਡੀਸ਼ਨਲ ਬੇਲ ਹੋਈ ਆ, ਇੱਕ ਹਾਈਕੋਰਟ ਦੇ ਹੁਕਮ ਆਏ ਸਨ ਕਿ ਜਿਨ੍ਹਾਂ ਬੰਦਿਆਂ ਨੂੰ ਲਾਈਫ ਦੀ ਸਜ਼ਾ ਹੋ ਗਈ ਆ ਅਤੇ ਉਹਨਾਂ ਦੇ ਪ੍ਰੀ ਮਚਿਓਰ ਰਿਲੀਜ਼ ਦੇ ਕੇਸ 6 ਮਹੀਨੇ ਤੋਂ ਪੈਂਡਿੰਗ ਆ ਵੱਖਰੀਆਂ ਵੱਖਰੀਆਂ ਸਰਕਾਰਾਂ ਕੋਲ, ਉਹਨਾਂ ਨੂੰ ਜਿਹੜੀ ਆ ਕੰਡੀਸ਼ਨਲ ਬੇਲ ਦੇ ਦਿੱਤੀ ਜਾਵੇ। ਉਸ ਜੱਜਮੈਂਟ ਦੇ ਤਹਿਤ ਇੱਕ ਪਟੀਸ਼ਨ ਫਾਈਲ ਕੀਤੀ ਗਈ ਭਾਈ ਲਖਵਿੰਦਰ ਸਿੰਘ ਲੱਖਾ ਦੀ ਭੈਣ ਵੱਲੋਂ। ਉਹ ਜਦੋਂ ਪਟੀਸ਼ਨ ਜਾਂਦੀ ਆ, ਕਾਫੀ ਦੇਰ ਤੋਂ ਪਟੀਸ਼ਨ ਪੈਂਡਿੰਗ ਆ, ਲਗਭਗ 6 ਮਹੀਨੇ ਤੋਂ ਪਟੀਸ਼ਨ ਪੈਂਡਿੰਗ ਸੀ, ਕੋਈ ਆਫਿਸਰ ਉਹਦੇ 'ਤੇ ਰਿਪੋਰਟ ਦੇਣ ਨੂੰ ਤਿਆਰ ਨਹੀਂ ਸੀ। ਅਲਟੀਮੇਟਲੀ ਮੋਰਚਾ ਲੱਗਾ, ਉਹਨਾਂ ਨੂੰ ਪਤਾ ਲੱਗਾ ਕਿ ਮੋਰਚੇ ਦਾ ਦਬਾਅ ਵੀ ਹੈਗਾ ਕਿ ਜੇ ਰਿਪੋਰਟਸ ਗਲਤ ਦਿੱਤੀਆਂ ਜਾਂ ਫੈਬਰੀਕੇਟ ਕੀਤੀਆਂ ਜਾਂ ਮੈਨੂਪਲੇਟ ਕੀਤੀਆਂ ਤਾਂ ਮੋਰਚਾ ਇਹਦਾ ਸਖ਼ਤ ਐਕਸ਼ਨ ਲਏਗਾ। ਠੀਕ ਹੈ ਕਿ ਜਿਹੜੀ ਜੇਲ੍ਹ ਸੁਪਰਡੈਂਟ ਦੀ ਰਿਪੋਰਟ ਆਈ, ਉਹਨਾਂ ਨੇ ਇਸ ਗੱਲ ਨੂੰ ਐਡਮਿਟ ਕੀਤਾ ਕਿ ਲਖਵਿੰਦਰ ਸਿੰਘ ਲੱਖਾ ਦਾ ਕੰਡਕਟ ਸਿੰਸ ਜਦੋਂ ਦਾ ਉਹ ਜੇਲ੍ਹ 'ਚ ਆ ਬਹੁਤ ਵਧੀਆ ਕੰਡਕਟ ਆ, ਕਹਿਣ ਤੋਂ ਭਾਵ ਉਹਦਾ ਕਸਟਡੀ ਸਰਟੀਫਿਕੇਟ ਦਾ ਜਿਹੜਾ ਰਿਕਾਰਡ ਦਿੱਤਾ ਉਹ ਗੁੱਡ ਕੰਡਕਟ ਕੀਤਾ। ਦੂਸਰਾ ਉਹਨਾਂ ਨੇ ਕਿਹਾ ਸਿੰਸ 13 ਜਿੰਨੀਆਂ ਵੀ ਪਰੋਲਾਂ ਲਖਵਿੰਦਰ ਸਿੰਘ ਲੱਖਾ ਨੇ ਕੱਟੀਆਂ ਨੇ ਉਹ ਟਾਈਮ 'ਤੇ ਅਮਨ ਅਤੇ ਸ਼ਾਂਤੀ ਦੇ ਨਾਲ ਕੱਟੀਆਂ ਨੇ। ਤੀਜੀ ਗੱਲ ਜਿਹੜੀ ਆ, SSP ਚੰਡੀਗੜ੍ਹ ਉਹਨਾਂ ਨੇ ਇਹ ਗੱਲ ਕੀਤੀ ਕਿ ਇਸ ਗੱਲ ਨੂੰ ਅਸੀਂ ਐਡਮਿਟ ਕਰਦੇ ਹਾਂ ਕਿ ਲਖਵਿੰਦਰ ਸਿੰਘ ਲੱਖਾ ਦਾ ਪ੍ਰੀ ਮਚਿਓਰ ਰਿਲੀਜ਼ ਕੇਸ ਚੰਡੀਗੜ੍ਹ ਦੀ ਹੋਮ ਸੈਕਟਰੀ ਨੇ ਪਾਸ ਕੀਤਾ, ਰਿਕਮੈਂਡ ਕੀਤਾ ਪ੍ਰੀ ਮਚਿਓਰ ਰਿਲੀਜ਼ ਵਾਸਤੇ, ਅਤੇ ਇਸ ਕਰਕੇ ਉਹ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਆ। ਸਾਨੂੰ ਕੋਈ ਤਕਲੀਫ ਨਹੀਂ ਆ ਜੇ ਉਹਨੂੰ ਰੈਗੂਲਰ ਮੇਲ ਦਿੱਤੀ ਜਾਵੇ। ਸੋ ਇਸ ਸਿਸਟਮ ਦੇ ਨਾਲ
बड़ी वड्डी एक प्राप्ति आ कि सरकार जिहड़ी अज तों 3 महीने पहला भाई गुरमीत सिंह दी प्री मच्योर रिलीज दे विच इहो ही गवर्नमेंट यह वर्ड वरतदी सी कि गुरमीत सिंह इज द मैन ऑफ ईवल माइंड, अज उह सरकार दा स्टैंड चेंज हो गया। सो रिपोर्ट्स जिहड़ियां पॉजिटिव नहीं आउणगियां सरकारां दीयां उहनां तक बंदी सिंह नहीं हो सकदे सी। इस करके कौमी इंसाफ मोर्चे दी संगतां दी अरदासां ला लईए जां आपां जो यतन कीते ने उहदी स्ट्रेंथ बणी आ कि सरकार नूं चंगीआं रिपोर्टां देण ते मजबूर होणा पिआ, कहिण तों भाव सच बोलण ते मजबूर होए ने। सो इस गल करके अगले जिहड़े दो बंदी सिंह ने जिन्हां दे लाइफ दे प्री मच्योर रिलीज़ दे केस अगे चल रहे ने, भाई गुरमीत सिंह, भाई शमशेर सिंह। भाई गुरमीत सिंह जी का 20 मई नूं 3 महीने हो जाणगे केस पेंडिंग नूं। इमीडिएटली असीं 20 मई तो बाद उन्हां दा जिहड़ी कंडीशनल बेल की गल करांगे। उस तों बाद भाई शमशेर सिंह जी का इस नुकता नगाह दे नाल लगभग असीं सारे ही जिहड़े बंदी सिंघां दी जिहड़ी आ आउण वाले समें दे विच उन्हां नूं रेगुलर बेलां दवा दिंदे। और दूजी गल जिहड़ी भाई जगतार सिंह हवारा साहब दे जन्मदिन की गल आ, यह बड़ी माण वाली गल है कि एक नौजवान है जिन्हें उस उम्र के 20-21 साल की उम्र से एडा वड्डा कारा कीता जिहड़ा अज की नौजवानी सोच भी नहीं सकती। पापी को मारने को पाप महाबली वह काम किया उन्होंने। 27 साल की जिहड़ी अहम जिंदगी का पार्ट आ उन्होंने जेल च कटिया। अज उन्होंने उम्र 50 साल हो जानी है 17 मई को। सो ऐसे कौमी योधे का जन्मदिन संगतां नूं बड़ी मान दे नाल ते खुशी नाल मनाउणा चाहिए। तो मैं बेनती करदा कौमी इंसाफ मोर्चे का मैंबर होने के तौर पर कि सारियां संगतां 17 मई को इस मोर्चे से हाजरी भरन ते उस कौमी योधे नूं जिहड़ा सिजदा करन जिन्हें अपनी पूरी जवानी भरी जवानी कौम दे लिखे लाई है। वाहेगुरु जी का खालसा, वाहेगुरु जी की फतेह। धन्यवाद। कौमी इंसाफ मोर्चे दे विच पहले दिन एक कट सी गा जी हिमाचल में देखने को मिलिया, मोहल्ले दे देखने को मिले, पर कई सारयां दा विरोध होया। पा बब्बू मान सी, सुनिया मान सी, अजीबी सी, प्रधान सी, उस तो बाद मोर्चा फिर टुटदा ही गया, बहुत घट हो गया। इस दा कारण की मानते हो कि जिन्ना विरोध हो रहा उन्ने घटदा जा रहा मोर्चा? जी कोई आ रहा तां सब दा स्वागत करना चाहिए। बिल्कुल तुहाडी गल ठीक है, इहदे च स्वागत करना चाहिए। कुछ एंटी सोशल एलीमेंट सरकार दे बंदे भी सी जो इस गल नूं नहीं सह पा रहे सी कि बंदी सिंह बाहर आउण जां कौमी इंसाफ मोर्चा अपनियां सफलतां वल जावे। उन्हां वल्लों कुछ बंदियां वल्लों गड़बड़ां कीतियां गईआं। इस गल च सानूं कहिण च कोई हिजक नहीं कि असीं मोर्चा चलाउण वाले बंदे बिल्कुल सधारण सां, असीं पोलिटिकल नहीं सां, ना असीं मोर्चे चलाए सी। सधारण होण दे तौर ते साडे कोल जिहड़े इह आंसर सी जिन्हां ने यह गैर कानूनियां कीतियां जां किसे नूं कुट्टिया जां मारिया जां किसे दी बेइज्जती कीती, असीं उन्हां नूं कंट्रोल नहीं कर पाए। पर समें दे नाल हुण सानूं इस गल दा तजर्बा आ गया असीं किदां कंट्रोल करने आ। आउण वाले समें दे विच कोई गड़बड़ नहीं होंदी। जिहड़ा 25 मई दा प्रोग्राम आ, इहदे इहदे की नतीजे देखदे हो तुसीं, इहदे नाल की होऊगा? सर इहदे च असीं इह जिहड़ा लार्जर लैवल ते जिहड़ियां पंजाब हितैषी, सिख हितैषी ते जिहड़ियां ह्यूमन राइट्स दी कदर कीमत नूं समझदियां उह सारियां जथेबंदियां दे नाल सलाह करनगियां कि इस वेले 6 लगभग 5 महीने हो जाने मोर्चा लगे नूं, ते जिहड़ी भी प्राप्ति हुई आ उह कानूनी तौर ते हुई आ। इहदे विच ठीक है सरकार दा जिहड़ा पॉजिटिव रिपोर्टां देणियां उहनां दा फर्ज़ बनदा, पर अज तक दसो मान सरकार इस गल ते फेल रही आ कि एक छोटी जी मंग आ कौमी इंसाफ मोर्चे दी पंजाब सरकार कोलों कि तुसीं जगतार सिंह हवारा नूं दिल्ली तों ट्रांसफर कर दो। प्रोफेसर दविंदर पाल भुल्लर दा जिहड़ा तुहाडी सरकार कोल आ, तुहानूं की लगदा कि हुण दुबारा इह कट करन दे नाल की नतीजा आ सकदा होवेगा? देखो कोई ना कोई घाट रह जांदी आ। पब्लिक ओपिनियन क्रिएट करना बहुत वड्डी गल है और संगत तक अपनी आवाज़ पहुँचाउणा कोई छोटा टास्क नहीं हैगा। इहदे लई असीं एक नहीं दो नहीं हज़ारां वार यतन करन नूं तैयार हाँ और उन्हां तक करदे रहांगे जिन्हां तक असीं सफल नहीं होवांगे। सरकार वल्लों कोई रिस्पांस आउणा शुरू होया? दुबारा मीटिंग हुई कोई दुबारा? नहीं, इस तों बाद साडी कोई दुबारा मीटिंग नहीं होई, पर असीं जिहड़ा भी उन्हां दे ऑफिसर सानूं सुनेहा लाउंदे असीं ते सिंपल एक गल कीती है कि जिहड़े पहलां वादे कीते ने उहनां नूं पूरे कर दिओ, फिर मीटिंग जिहड़ी करनी आ अगली असीं कर लवांगे। ਜਿਵੇਂ ਲਗਾਤਾਰ ਆਪਾਂ ਮੋਰਚਾ ਲੱਗਿਆ ਸੀਗਾ, ਇੱਕ ਧਰਨਾ ਲੱਗਿਆ ਸੀਗਾ ਸਿੰਘ ਸ਼ਹੀਦਾਂ ਸੁਹਾਣਾ, ਉਸ ਤੋਂ ਬਾਅਦ ਲਗਾਤਾਰ ਜਿਹੜਾ ਆਪਣੇ ਇੱਥੇ ਲੋਕਾਂ ਦੀ ਗਿਣਤੀ ਲਗਾਤਾਰ ਘਟੀ ਹੈ, ਕੀ ਉਹ ਵੀ ਇੱਕ ਚਾਲ ਸੀਗੀ ਮੋਰਚੇ ਨੂੰ ਦੋ ਫਾੜ ਕਰਨ ਦੀ, ਅਤੇ ਕੀ ਆਪਾਂ ਉਹਦੇ 'ਚ ਨਾਕਾਮਯਾਬ ਰਹੇ ਹਾਂ? ਇਸ ਚੀਜ਼ ਨੂੰ ਮੰਨਦੇ ਹਾਂ ਕਿ ਆਪਾਂ ਕਿਤੇ ਨਾ ਕਿਤੇ ਗਲਤੀ ਕੀਤੀ, ਉਸ ਜਗ੍ਹਾ ਦੇ ਵਿੱਚ ਪੋਲੀਟੀਕਲਾਈਜੇਸ਼ਨ ਹੋਇਆ ਸੀ?
नहीं उहदे च जिहड़ा समुच्चा सरकार ने खौफ दा एक आलम सिरजिया पूरे पंजाब दे विच उहदा बिना शक इस मोर्चे दे उत्ते असर पिया है, उस तो डिनाई नहीं किया जा सकता। पर जिहड़ी संगत उत्थे मोर्चे च गई सी सुहाणे च उहदी पैरवाई मोर्चे वालों की गई है, यही दलशेर सिंह होर की टीम ने उन्हां दी जमानत कराईआं ने ते उन्हां दे विचों रिहा होने तो बाद लगभग वह जिनी भी संगत सी वह मोर्चे के नाल जुड़ी हुई है। जिस तरीके खबर आई है, जिस तरीके कुछ चैनलों ने दिखाया पगा लाइया गई, जिस तरह हैंडीकैप लोगों भी धक्के बजुर्गों भी सुटिया गया है ना, उस तो बाद लगे कि लोगों लगे कि नहीं मोर्चे चो जाना। देखो ये पूरे पंजाब दे विच ही इसका असर पिया है, वह मोर्चे पर असर पैना कुदरती गल है, क्योंकि जे नौजवान आते हैं तो मापे उन्होंने घबराते हैं भी उत्थे कोई घटना ना वापर जाए। ਉਹੀ ਜਿਹੜੀ ਗੱਲ ਪਹਿਲਾਂ ਇਹਨਾਂ ਨੇ ਸਵਾਲ ਕੀਤਾ ਸੀਗਾ, ਜਿਹੜੀਆਂ ਇੱਥੇ ਘਟਨਾਵਾਂ ਹੋਈਆਂ ਨੇ ਕੁੱਟ ਮਾਰ ਦੀਆਂ ਜਾਂ ਕਿਸੇ ਦੇ ਨਾਲ ਬਦਤਮੀਜ਼ੀ ਨਾਲ ਪੇਸ਼ ਆਉਣ ਦੀਆਂ, ਉਹਨਾਂ ਦਾ ਵੀ ਅਸਰ ਹੋਇਆ ਅਤੇ ਸਰਕਾਰ ਵੱਲੋਂ ਸਿਰਜੇ ਗਏ ਇੱਕ ਝੂਠੇ ਵਰਤਾਂਤ ਦਾ ਵੀ ਅਸਰ ਜਿਹੜਾ ਹੈਗਾ ਉਹ ਹੋਇਆ। ਪਰ ਉਸੇ ਅਸਰ ਨੂੰ ਤੋੜਨ ਲਈ ਅਸੀਂ ਮੁੜ ਤੋਂ ਦੁਬਾਰਾ ਜਿਹੜੀ ਹੈਗੀ ਆ 25 ਤਰੀਕ ਨੂੰ ਮੀਟਿੰਗ ਕਰ ਰਹੇ ਹਾਂ। ਬਲਵਿੰਦਰ ਜੀ, ਤੁਹਾਡੀ ਮੰਗ ਇੱਕ ਇਹ ਵੀ ਹੈਗੀ ਸਾਰੇ ਪੂਰੇ, ਕਿਉਂਕਿ ਮੋਰਚੇ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਇੱਕ ਮੰਗ ਇਹ ਵੀ ਹੈ ਕਿ ਬੇਅਦਬੀਆਂ ਦਾ ਇਨਸਾਫ ਮਿਲੇ। ਬੇਅਦਬੀ ਦੀਆਂ ਘਟਨਾਵਾਂ ਲਗਾਤਾਰ ਹੋ ਰਹੀਆਂ ਪਟਿਆਲੇ ਦੇ ਵਿੱਚ, ਜਿਸ ਤਰੀਕੇ ਨਾਲ ਇੱਕ ਹੋਰ ਘਟਨਾ ਸਾਹਮਣੇ ਆਈ, ਉੱਥੇ ਇੱਕ ਸਿੰਘ ਦੇ ਉੱਪਰ ਗੋਲੀ ਚਲਾਈ ਗਈ, ਸਰੋਵਰ ਦੇ ਨੇੜੇ ਬੈਠ ਕੇ ਸ਼ਰਾਬ ਪੀਣ ਦੀਆਂ ਗੱਲਾਂ ਸਾਹਮਣੇ ਆਈਆਂ। ਤੁਹਾਨੂੰ ਕੀ ਲੱਗਦਾ ਕਿ ਸਰਕਾਰ ਐਕਸ਼ਨ ਨਹੀਂ ਲੈ ਰਹੀ ਜਾਂ ਕਿੱਥੇ ਕਮੀ ਕਿੱਥੇ ਰਹੀ ਕਿ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ ਇਸ ਤੋਂ ਬਾਅਦ? ਦੇਖੋ, ਸਵਾਲ ਇਹ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸੰਦੇਸ਼ ਹੈ ਉਹ ਇਹਨਾਂ ਸਰਕਾਰਾਂ ਦੇ ਰਾਜ ਕਰਨ ਦੇ ਤਰੀਕੇ ਨਾਲ ਬਿਲਕੁਲ ਮੇਲ ਨਹੀਂ ਖਾਂਦਾ। ਔਰ ਦੂਸਰਾ, ਪੰਜਾਬ ਦੀ ਧਰਤੀ 'ਤੇ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ, ਜਿੱਥੇ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਗੁਰੂ ਗ੍ਰੰਥ ਸਾਹਿਬ ਇਹ ਸਾਰੇ ਸੋਰਸ ਆਫ ਇੰਸਪੀਰੇਸ਼ਨ ਨੇ ਔਰ ਇੱਥੇ ਵੱਸਦੇ ਲੋਕ ਨੇ ਜਿਹੜੇ ਉਹ ਹਮੇਸ਼ਾ ਹੱਕ ਸੱਚ ਇਨਸਾਫ ਦੀ ਲੜਾਈ ਲੜਦੇ ਨੇ, ਸਰਕਾਰ ਉਹਦੀ ਧਾਰ ਨੂੰ ਖੁੰਡਾ ਕਰਨਾ ਚਾਹੁੰਦੀ ਹੈ। ਇਸੇ ਕਰਕੇ ਵਾਰ ਵਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਜਾਂ ਅਜਿਹੀਆਂ ਹਮਾਕਤਾਂ, ਜਿਸ ਤਰ੍ਹਾਂ ਕਿ ਉੱਥੇ ਇੱਕ ਮਤਲਬ ਬੀਬੀ ਹੈ ਜਿਹੜੀ ਉਹ ਸ਼ਰਾਬ ਪੀ ਰਹੀ ਸੀ, ਅਜਿਹੀਆਂ ਜਾਣਬੁੱਝ ਕੇ ਕਰਵਾਈਆਂ ਜਾ ਰਹੀਆਂ, ਇਹਨਾਂ ਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਹੈ। ਔਰ ਜਿਹੜੇ ਸਿੱਖ ਅੱਗੇ ਆ ਕੇ ਮਤਲਬ ਉਹਦਾ ਮੌਕੇ 'ਤੇ ਇਨਸਾਫ ਕਰਦੇ ਆ, ਉਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਜੇਕਰ ਅਦਾਲਤਾਂ ਇਨਸਾਫ ਦਿੰਦੀਆਂ ਹੋਣ। ਇਸੇ ਕਰਕੇ ਅਸੀਂ ਸਖਤ ਕਾਨੂੰਨ ਦੀ ਮੰਗ ਕਰਦੇ ਹਾਂ ਕਿ ਉਮਰ ਕੈਦ ਅਤੇ ਮੌਤ ਦੀ ਜਿਹੜੀ ਸਜ਼ਾ ਹੈਗੀ ਹੈ ਉਹਦਾ ਪ੍ਰਾਵਧਾਨ ਕੀਤਾ ਜਾਵੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਮੇਤ ਸਾਰੇ ਧਾਰਮਿਕ ਗ੍ਰੰਥਾਂ ਦੇ ਉੱਤੇ ਇਹ ਲਾਗੂ ਹੋਣਾ ਚਾਹੀਦਾ ਤਾਂ ਕਿ ਅਜਿਹੀ ਕੋਈ ਵੀ ਘਟਨਾ ਜਿਹੜੀ ਹੈਗੀ ਆ ਉਹ ਕਰਨ ਦੀ ਕੋਈ ਜ਼ਰੂਰਤ ਨਾ ਕਰੇ, ਉਹਨੂੰ ਪਤਾ ਹੋਵੇ ਕਿ ਇਹਦੇ ਲਈ ਬਹੁਤ ਵੱਡੀ ਸਜ਼ਾ।